ਆ ਮਸਲੀਨ ਦਾ ਸੂਟ ਦੁਪੱਟਾ ਭੈਣ ਭਰਾ ਬਾਜ਼ਾਰ ਚ ਜਾ ਕੇ ਲੈਂਦੇ ਆ 1000 ਰੁਪਏ ਦਾ, ਦੁਕਾਨਦਾਰ ਕਹਿੰਦਾ 50% ਡਿਸਕਾਊਂਟ, ਇਹਨਾਂ ਦਾ ਹੈਗਾ 500 ਦਾ। ਹਾਂਜੀ ਆਪਾਂ 1 ਲੋ 2 ਲੋ 4 ਲੋ ਅਸੀਂ ਇੱਕ ਨਾ ਇੱਕ ਫ੍ਰੀ ਲੈਣਾ 650 ਰੁਪਏ 2 325 ਰੁਪਏ ਦਾ ਸੂਟ। ਦੇਖੋ ਜੀ ਜਿਹਨਾਂ ਨੇ ਲੈਣੇ ਆ ਕੁੜੀਆਂ ਚਿੜੀਆਂ ਲਈ, ਮਿਡਲੇ ਲਈ ਜਾਂ ਬਜ਼ੁਰਗਾਂ ਲਈ ਲੈ ਜਾਓ, ਸਾਰਿਆਂ ਦੇ ਉੱਤੇ ਲਾਤੀਆਂ ਆਫਰਾਂ। ਮੈਂ ਚੈਲੰਜ ਕਰਦਾ ਕਿਸੇ ਪਾਸੋਂ ਵੀ 350 ਦਾ ਸੂਟ ਨਹੀਂ ਮਿਲਣਾ। ਹਲੋ 1200 ਰੁਪਏ ਦਾ ਸੂਟ। ਹਾਂਜੀ ਭੈਣਾਂ ਭਰਾਵਾਂ ਨੂੰ ਲਾਟਰੀ ਦੇਤੀ ਹੈ, ਇੱਕ ਨਾਲ ਇੱਕ ਫ੍ਰੀ, 800 ਦੇ 2 ਕਰ ਭਲਾ ਹੋਵੇ। ਬਾਜ਼ਾਰ ਚ 1600 ਦਾ ਪੀਸ ਵਿਕਦਾ ਡੰਮੀਆਂ ਤੇ ਲਾ ਕੇ 500 ਰੁਪਏ, 500 ਦਾ ਸੂਟ ਬਾਬੇ ਦੀ ਹੱਟੀ ਤੇ। ਰੱਖੜੀ ਸੇਲ ਧਮਾਕਾ ਸ਼ੁਰੂ ਕਰ ਦਿੱਤਾ ਗਿਆ, ਪੂਰੀ ਦੀ ਪੂਰੀ ਦੁਕਾਨ ਸੂਟ ਨਾਲ ਸੂਟ ਫ੍ਰੀ ਕਰਤਾ ਜੀ। ਇੱਕ ਸੂਟ ਨਾਲ ਦੂਜਾ ਫ੍ਰੀ, ਇੱਕ ਸੂਟ ਨਾਲ ਦੂਜਾ ਫ੍ਰੀ, ਤੇ ਰੇਟ ਤੋਂ ਪਤਾ ਲੱਗ ਜੂਗਾ ਵਾਕਈ ਫ੍ਰੀ। ਬੜਾ ਸੋਹਣਾ ਗਲੇ ਦੇ ਕੰਮ, ਓਏ ਹੋਏ ਹੋਏ, ਚੀਕੂ ਚੀਕੂ ਕਰਦਾ ਸੂਟ। ਮੈਂ ਕਿਹਾ ਬੱਦੋ ਬੱਦੀ ਰੇਟ ਲੱਗਣ ਲੱਗਾ ਮੂੰਹ ਚੋਂ, ਚਮਕਾਰੇ ਮਾਰਦਾ ਦੁਪੱਟਾ। ਆ ਚੱਕੋ 650 ਰੁਪਏ ਨੂੰ ਲੈ ਜਾਓ ਚੱਕੋ, ਆ ਦੇਖੋ ਸ਼ਰਟ ਡਿਜੀਟਲ। ਹਾਂਜੀ ਇਹ ਬਾਜ਼ਾਰ ਚ 1200-1500 ਦਾ ਲਿਲਨ ਦਾ ਸੂਟ ਮਿਲਦਾ ਹੈ। ਹਾਂਜੀ ਆ ਭੈਣਾ ਭਰਾ ਨੂੰ ਇੱਕ ਨਾ ਇੱਕ ਫ੍ਰੀ ਹੈ। ਆ ਚੱਕੋ ਰੰਗ ਦੇਖੋ, 1400-2 ਕਰਦੇ, 700 ਰੁਪਏ ਚੈਲੰਜ। ਦੇਖੋ ਜੀ ਵੱਡਾ ਫਾਇਦਾ ਕੀ ਆ, ਇੱਥੇ ਜਿਹੜਾ ਮਰਜ਼ੀ ਸੂਟ ਲੈ ਜਾਓ, ਇੱਕ ਸੂਟ ਦੇ ਨਾਲ ਦੂਜਾ ਸੂਟ ਫ੍ਰੀ ਦੇ ਰਹੇ ਆ, ਕਿਸੇ ਨੇ ਨਹੀਂ ਦੇਣਾ। ਆ ਬੇਬੇ ਅੱਜ ਬਟੂਆ ਗੱਡੀ ਖਾਲੀ ਕਰਕੇ ਜਾਣਾ ਬਾਬੇ ਦੀ ਹੱਟੀ ਤੇ, ਘਰ ਨਹੀਂ ਲੈ ਕੇ ਜਾਣਾ ਕੋਈ ਵਾਪਸ। ਬੇਬੇ ਕਿੱਥੋਂ ਆਈ ਹੈ ਵੀ ਦੱਸੋ ਬੇਬੇ? ਹਾਂਜੀ ਲੋ ਪਟਿਆਲੇ ਤੋਂ ਆਇਆ, ਪਟਿਆਲੇ ਤੋਂ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰਾਂ ਦੁਕਾਨਦਾਰਾਂ, ਸੀਜ਼ਨ ਸ਼ੁਰੂ ਹੋ ਗਿਆ ਰੱਖੜੀ ਦਾ, ਆ ਕੇ ਕੱਪੜਾ ਲੈ ਜਾਓ। ਮੈਂ ਗਰੰਟੀ ਲੈਣਾ 50,000 ਦਾ ਕੱਪੜਾ ਲੈ ਜਾਓ, 1.5 ਲੱਖ ਦਾ ਵੇਚੂਗੇ, ਬਾਜ਼ਾਰ ਨਾਲੋਂ 3-3 ਗੁਣਾ ਰੇਟ ਦਾ। ਡੀਸੈਂਟ ਚੀਜ਼ਾਂ ਤੁਸੀਂ ਆਫਿਸ ਵੇਅਰ ਲਈ ਸੂਟ ਲੈਣੇ ਆ, ਜਿਹੜਾ ਚ 1500-1800 ਦਾ ਸੂਟ ਹੈ। ਹਾਂਜੀ ਆ ਬਾਬੇ ਦੀ ਹੱਟੀ ਦੇ 1600-2 ਕਰਦੇ, ਰੱਖੜੀ ਤੱਕ ਸੇਲ ਚੱਲਣੀ ਹੈ। ਇਹ ਨਾ ਸੋਚਣਾ ਵੀ ਰੱਖੜੀ ਦੇ ਲਾਗੇ ਜਾ ਕੇ ਲਾਂਗੇ, ਜੋ ਲਾਟਰੀਆਂ ਹੁਣ ਮਿਲਣੀਆਂ ਅੱਗੇ ਨਹੀਂ ਮਿਲਣੀਆਂ, ਨਹੀਂ ਅੱਗੇ ਮਿਲਣੀਆਂ ਉਸ ਤੋਂ ਅੱਗੇ ਨਹੀਂ ਮਿਲਣੀ। ਆ 2500 ਰੁਪਏ ਦਾ ਸੂਟ ਆ, ਪੂਰਾ ਪੰਜਾਬ ਘੁੰਮ ਕੇ ਆਇਆ। ਲੋ ਰੰਗ 2 ਦੇਖੋ ਕਿੰਨੇ ਸੋਹਣੇ ਸੋਹਣੇ ਆ। ਲੋ ਭਾਜੀ 2200-2 ਕਰਤੇ, 1100 ਨੂੰ ਕਰ ਲਓ, 2500 ਵਾਲਾ ਸੂਟ 1100 ਚ ਕਰਤਾ। ਸਲੋਜ ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੀ ਸਭ ਤੋਂ ਹੱਟੀ ਬਾਬੇ ਦੀ ਹੱਟੀ, ਜਿੱਥੇ ਲੋਕਾਂ ਨੂੰ ਆਸਾਂ ਹੁੰਦੀ ਆ ਬਾਬੇ ਦੀ ਹੱਟੀ ਤੇ ਜਾਵਾਂਗੇ, ਸਸਤਾ ਕੱਪੜਾ ਲੈ ਕੇ ਆਵਾਂਗੇ, ਜਿੱਥੇ ਦੁਕਾਨਦਾਰਾਂ ਨੂੰ, ਰੀਸੇਲਰਾਂ ਨੂੰ, ਨਵਾਂ ਕੰਮ ਸ਼ੁਰੂ ਕਰਨ ਵਾਲਿਆਂ ਨੂੰ ਆਸਾਂ ਹੁੰਦੀਆਂ ਵੀ ਚਾਹੇ ਕੱਪੜਾ 50,000 ਦਾ ਲੈ ਲਈਏ ਭਾਵੇਂ 1,00,000 ਦਾ ਲੈ ਲਈਏ, ਜਿੰਨਾ ਵੇਚ ਲਿਆ ਪ੍ਰੋਫਿਟ ਸਾਡਾ, ਨਾ ਵੀ ਕਹਿੰਦੇ ਬਦਲ ਕੇ ਬਾਬਾ ਤੋਂ ਦੀਵਾਲੀ ਲਿਆਵਾਂਗੇ। ਬਾਬਾ ਜੀ ਰੱਖੜੀ ਦਾ ਤਿਉਹਾਰ ਆਉਣ ਲੱਗਾ, ਭੈਣਾਂ ਭਰਾਵਾਂ ਨੇ ਹੁਣ ਬਾਜ਼ਾਰਾਂ 'ਚ ਨਿਕਲਣਾ, ਦੁਕਾਨਦਾਰਾਂ ਨੇ ਕਰਨੀਆਂ ਲੁੱਟਾਂ, ਪਰ ਫੈਰਾ ਕਰ ਦਿਓ ਕਿਸੇ ਦੀ ਜੇਬ ਤੇ ਡਾਕਾ ਨਾ ਪਵੇ। ਮੈਂ ਕਿਹਾ ਜੀ ਆਫਰਾਂ ਇਦਾਂ ਦੀਆਂ ਲਾ ਦਿਓ, ਖੁਸ਼ ਕਰ ਦਿਓ ਲੋਕਾਂ ਨੂੰ। ਰੱਖੜੀ ਸੇਲ ਧਮਾਕਾ ਸ਼ੁਰੂ ਕਰ ਦਿੱਤਾ ਗਿਆ, ਪੂਰੀ ਦੀ ਪੂਰੀ ਦੁਕਾਨ ਸੂਟ ਨਾਲ ਸੂਟ ਫ੍ਰੀ ਕਰਤਾ ਜੀ। ਇੱਕ ਸੂਟ ਨਾਲ ਦੂਜਾ ਫ੍ਰੀ, ਇੱਕ ਸੂਟ ਨਾਲ ਦੂਜਾ ਫ੍ਰੀ, ਤੇ ਰੇਟ ਤੋਂ ਪਤਾ ਲੱਗ ਜੂਗਾ ਵਾਕਈ ਫ੍ਰੀ। ਰੇਟ ਤੇ ਨਹੀਂ ਜ਼ਿਆਦਾ ਹੈਗੇ। ਆਹ ਦੇਖੋ ਤੁਹਾਡੇ ਸਾਹਮਣੇ, ਆਹ ਲਓ ਸਲਵਾਰ ਵਰਕ, ਭਾਜੀ ਮਸਲੀਨ ਦਾ ਸੂਟ ਸਲਵਾਰ ਵਰਕ ਦੇ ਨਾਲ। ਹਾਂਜੀ ਆਹ ਲਓ ਚੁੰਨੀ ਸ਼ਰਟ ਆ ਗਈ ਭਾਜੀ। ਹਾਂਜੀ ਚੁੰਨੀ ਆਹ ਆ ਗਈ ਹੱਥ 'ਚ, ਦੁਪੱਟਾ ਆ ਗਿਆ। ਹਾਂਜੀ ਆਹ ਦੇਖੋ, ਠੀਕ ਹੈ ਜੀ, ਆਹ ਮਸਲੀਨ ਦਾ ਸੂਟ ਦੁਪੱਟਾ, ਭੈਣ ਭਰਾ ਬਾਜ਼ਾਰ 'ਚ ਜਾ ਕੇ ਲੈਂਦੇ ਆ, 1000 ਰੁਪਏ ਦਾ ਦੁਕਾਨਦਾਰ ਕਹਿੰਦਾ 50% ਡਿਸਕਾਊਂਟ, ਹਾਂਜੀ ਇਹਨਾਂ ਦਾ ਹੈਗਾ 500 ਦਾ। ਹਾਂਜੀ ਆਪਾਂ 1 ਲੋ 2 ਲੋ 4 ਲੋ ਅਸੀਂ ਇੱਕ ਨਾ ਇੱਕ ਫ੍ਰੀ ਦੇਣਾ, 650 ਰੁਪਏ 2 325 ਰੁਪਏ ਦਾ ਸੂਟ। ਬਾਬਾ ਜੀ 1050 ਰੁਪਏ ਦਾ ਸੂਟ ਬਾਜ਼ਾਰ 'ਚ ਆਏ, ਕੋਈ ਇੱਕ ਨਾਲ ਇੱਕ ਫ੍ਰੀ, 650 ਦੇ 2 325 ਰੁਪਏ ਦਾ ਪੈ ਗਿਆ। ਆਹ ਲਓ ਜੀ ਜਿਹੜਾ ਬਾਜ਼ਾਰ 'ਚ 1050 ਰੁਪਏ ਦਾ ਸੂਟ ਆ ਬਾਬੇ ਦੀ ਹੱਟੀ ਤੋਂ ਲੈ ਜਾਓ, 650-2 ਮਤਲਬ 325 ਦਾ ਸੂਟ, ਰੰਗ ਵੀ ਬਹੁਤ ਹੈ, ਕਢਾਈਆਂ ਕੱਢੀਆਂ। ਆਹ ਚੱਕੋ ਭਾਜੀ 325 ਰੁਪਏ, ਇੱਕ ਤੋਂ ਇੱਕ ਰੰਗ ਡਿਜ਼ਾਈਨ ਨਾਲ ਮਿਲੀ ਜਾਣਗੇ ਜੀ। ਆਹ ਲਓ ਭਾਜੀ ਇਹਦੇ 'ਚ ਇੱਕ ਹੋਰ ਆਰਟੀਕਲ ਨਵਾਂ, ਭਾਜੀ ਸੂਟ ਦੁਪੱਟਾ ਦੇਖੋ ਤੁਸੀਂ, ਆਲ ਓਵਰ ਸੂਟ, 5 ਮੀਟਰ ਘੇਰੇ ਦੇ ਕਢਾਈ ਦੇਖੋ ਲੈਸ ਵਰਕ ਦੇ ਨਾਲ ਜੀ। ਆਹ ਦੇਖੋ ਦੁਪੱਟਾ ਨਾਲ ਰੰਗ ਰੰਗ ਹੈ, 4 ਕੱਪੜਾ ਨਾ ਵੀ ਕਿਆ ਲੈ ਜਾਵਾਂਗੇ ਵਾਪਸ, ਨਵਾਂ ਦੇਵਾਂਗੇ ਹੋਰ।
ਘਾਟਾ ਕੋਈ ਨਹੀਂ ਪੈਣ ਦਿੰਦੇ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਲੈ ਜਾਓ। ਬਾਜ਼ਾਰ 'ਚ 1500 ਦੇ ਦੋ, ਇੱਥੇ 700 ਦੇ ਦੋ, 350 ਰੁਪਏ ਦਾ ਸੂਟ, 350 ਦਾ ਸੂਟ ਆਹ ਲਓ ਭਾਜੀ, 350 ਲਓ ਵੀ। ਜਿਹੜੇ ਤੁਸੀਂ ਬਾਜ਼ਾਰਾਂ 'ਚ 1500-1500 ਰੁਪਏ ਦਾ ਇੱਕ ਸੂਟ ਲੈਂਦੇ ਹੋ, 350 ਦਾ ਕਰਤਾ ਭਾਜੀ, ਜ਼ਿਲ੍ਹਾ ਜਲੰਧਰ ਜਮਸ਼ੇਰਗੜ੍ਹ। ਲਓ ਵੀ ਜਿੱਥੇ ਮਰਜ਼ੀ ਦੂਰ ਬਿਨਾਂ ਲਾ ਕੇ ਚੱਲ ਜਾਓ, 350 ਦਾ ਕੀ ਕਿਸੇ ਨੇ 500 ਦਾ ਵੀ ਨਹੀਂ ਦੇਣਾ। ਮੈਂ ਕਿਹਾ ਜੀ ਹੱਟੀ ਤੇ ਆ ਜਾਓ, 700 ਦੇ ਦੋ ਨਾ ਵਿਕੇ ਵਾਪਸ ਕਰ ਜਾਓ, ਟੈਨਸ਼ਨ ਹੀ ਲੈਣੀ। ਪਰ ਕੀਤਾ ਕੀ ਆ, ਕਿੱਥੋਂ ਟਰੱਕ ਲੋਟ ਰਿਹਾ, ਦੁਕਾਨਦਾਰ ਦੀ ਖਰੀਦ ਵੀ ਹੈ ਨਹੀਂ ਜਿੰਨੇ ਭਾਜੀ। ਰੱਖੜੀ ਸੇਲ ਸਪੈਸ਼ਲ ਹੁੰਦੀ ਹੈ, ਸਾਲ ਦੀ ਇੱਕ ਸੇਲ ਲਈਦੀ ਨੇਰੀ ਵਾਲੀ। ਦੁਕਾਨਦਾਰਾਂ ਨੂੰ ਇਹ ਹੁੰਦਾ ਵੀ ਰੱਖੜੀ ਦੇ 4 ਪੈਸੇ ਵੱਧ ਮਾ ਲਿਓ, ਪਰ ਤੁਸੀਂ ਲੁਟਾਈ ਜਾਂਦੇ ਹੋ ਸਾਰੇ ਕੁਝ। ਉਹ ਭਾਜੀ ਜਿੰਨੇ ਮਰਜ਼ੀ ਇਕੱਠੇ ਕਰ ਲਓ, ਸਬਰ ਕਿਸੇ ਨੂੰ ਨਹੀਂ ਹੈਗਾ, ਪੈਰਾ ਕਰਨ ਲਈ ਬੈਠੇ ਆਪਾਂ ਭੈਣਾਂ ਭਰਾਵਾਂ ਦਾ। ਹਾਂਜੀ ਆਹ ਦੇਖੋ, ਐਵੇਂ ਨਹੀਂ ਵੀਡੀਓ ਚੀਕਾਂ ਮਾਰ ਮਾਰ ਕੇ ਦੇਈ ਰਹੀ ਹੈ ਵੀ ਲੈ ਜਾਓ ਸਸਤਾ ਕਰਤਾ। ਮਿਲਾਂ ਤੋਂ ਡਾਇਰੈਕਟ ਪ੍ਰਿੰਟਰ ਸਲਵਾਰ ਨਾਲ ਕੋਟਨ ਦਾ ਸੂਟ ਦੁਪੱਟਾ ਬਾਜ਼ਾਰ 'ਚ 500-550 ਦਾ ਇੱਕ ਮਿਲਦਾ। ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਆਹ ਲਓ ਭਾਜੀ, ਰੰਗ ਦੀ ਵੀ ਗਰੰਟੀ। ਹਾਂਜੀ ਜੇ ਬੋਰਾ ਗਏ ਤਾਂ ਵੀ ਗਰੰਟੀ, ਇਸ ਕੱਪੜੇ ਦੀ ਪੂਰੀ ਗਰੰਟੀ। ਬ੍ਰਾਂਡ ਬੜਾ ਕਿਹੜਾ, ਰੋਲੀ ਮੋਲੀ ਸਭ ਤੋਂ ਵੱਡਾ ਬ੍ਰਾਂਡ, ਸਭ ਤੋਂ ਵੱਡਾ ਬ੍ਰਾਂਡ। ਚੱਕੋ 550 ਦੇ ਦੋ, 775 ਦੇਖੋ ਕੱਪੜਾ 5 ਮੀਟਰ ਪੂਰਾ ਭਾਜੀ, 775 ਰੁਪਏ ਦਾ ਸੂਟ ਆ, ਹੁਣ 700 ਦੇ ਦੋ ਕਰਦੇ, 350 ਚ ਇੱਕ ਨਾਲ ਇੱਕ ਫਰੀ, 700 ਦੇ ਦੋ। ਦੇਖੋ ਜੀ ਜਿਹਨਾਂ ਨੇ ਲੈਣੇ ਆ ਕੁੜੀਆਂ ਚਿੜੀਆਂ ਲਈ, ਮਿਡਲੇ ਲਈ ਜਾਂ ਬਜ਼ੁਰਗਾਂ ਲਈ ਲੈ ਜਾਓ, ਸਾਰਿਆਂ ਦੇ ਉੱਤੇ ਲਾਤੀਆਂ ਆਫਰਾਂ। ਮੈਂ ਚੈਲੰਜ ਕਰਦਾ ਕਿਸੇ ਪਾਸੋਂ ਵੀ 350 ਦਾ ਸੂਟ ਨਹੀਂ ਮਿਲਣਾ। ਬਾਬੇ ਦੀ ਹੱਟੀ ਤੇ ਆ ਜਾਓ, ਇੱਥੇ ਸਿਰਫ 2-2 ਰੁਪਏ ਦੇ ਮਾਰਜਨ ਤੇ 5-5 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ। ਹੁਣ ਬੂਟੀਆਂ ਦੇ ਸੂਟ ਹੈ, ਚੀਜ਼ਾਂ ਦੇਖੋ, ਆਹ ਦੇਖੋ ਪਿਓਰ ਦੇ ਦੁਪੱਟੇ, ਹੋਰ ਕਿਤੇ ਗਏ ਤਾਂ ਬਹੁਤ ਵੱਡੀ ਲੁੱਟ ਆ। ਇੱਥੇ ਹੈਗੇ ਫਾਇਦਾ ਦੇਖੋ ਭਾਜੀ, ਹੁਣ ਤੁਹਾਨੂੰ ਆਪੇ ਹੀ ਪਤਾ ਲੈਣਾ ਵੀ ਲੁੱਟ ਖਤਮ ਕਿੱਦਾਂ ਕੀਤੀ ਬਾਬੇ ਰੇਡੀਆਂ ਲੈਣੇ। ਆ ਦੇਖੋ ਸਲਵਾਰ ਵਰਗ ਮਸਲੀਨ ਦਾ ਸੂਟ, ਗੀਜ਼ਾ ਕੋਟਨ ਦੀ ਸ਼ਰਟ ਦੇ ਨਾਲ, ਦੁਪੱਟਾ ਨਾਲ, ਰੰਗ ਡਿਜ਼ਾਈਨ ਆਹ ਸਲਵਾਰਾਂ ਦੇਖੋ, ਜਿੰਨੇ ਸੂਟ ਉਹਨੇ ਪ੍ਰਿੰਟ ਵੱਖਰੇ ਵੱਖਰੇ। ਬਾਜ਼ਾਰ 'ਚ ਇਹੀ 700-800 ਰੁਪਏ ਦਾ ਸੂਟ ਮਿਲਦਾ, ਬਾਬੇ ਦੀ ਹੱਟੀ 850 ਦੇ ਦੋ। ਬਾਬਾ ਜੀ ਪੰਜਾਬ 'ਚ ਇਕੱਲੀ ਬਾਬੇ ਦੀ ਹੱਟੀ 'ਤੇ ਨਹੀਂ ਆਉਂਦਾ, ਮੈਂ ਪੰਜਾਬ 'ਚ ਹੋਰ ਦੁਕਾਨਾਂ 'ਤੇ ਵੀ ਜਾਂਦਾ, 895 ਦਾ ਸੂਟ ਆ। ਇਹ ਤੁਸੀਂ ਕਿਉਂ ਇੱਦਾਂ ਦੇ ਕੰਮ ਕਰੀ ਜਾਂਦੇ ਹੋ, 850 ਰੁਪਏ ਦੋ, 425 ਰੁਪਏ ਦਾ ਸੂਟ ਲੈ ਜਾਓ। ਇਹ ਦੇਣੇ ਦੂਣੇ ਵੀ ਹੈ ਕਿਤੇ ਸ਼ਰਤ ਨਹੀਂ ਵੀ ਇੱਕੋ ਹੀ ਦੇਣਾ, 2 ਦੇਣੇ ਆ, ਲੋਕਾਂ ਨੇ ਆ ਜਾਣਾ। ਕੋਈ ਕੰਮ ਨਹੀਂ ਇੱਦਾਂ, ਤੁਸੀਂ 200 ਕੋਈ ਤਾਂ ਬੈਠੇ ਆ, ਲੈ ਜਾਓ। ਕਮਾਲ ਦੀ ਗੱਲ ਆ ਭਾਜੀ, ਇੱਕ ਤੋਂ ਇੱਕ ਚੀਜ਼ ਆ ਲਓ, 1500-1500 ਵਾਲੇ, 1800-1800 ਵਾਲੇ ਸੂਟ। ਹੁਣ ਤੁਹਾਨੂੰ ਕੱਪੜੇ ਦੀ ਕੁਆਲਿਟੀ ਚੈੱਕ ਕਰਾਉਣੀ ਹੈ। ਹਾਂਜੀ ਆਹ ਚੈੱਕ ਕਰੋ, 3 ਮੀਟਰ ਸਲਵਾਰ ਪਹਿਲਾਂ ਕੱਪੜੇ ਨੂੰ ਹੱਥ ਲਓ, 10 ਭੈਣਾਂ ਭਰਾਵਾਂ ਮੈਂ ਨਹੀਂ ਲਾਉਂਗਾ, ਬੀਬੀਆਂ ਚੈੱਕ ਕਰਨਗੀਆਂ ਕੱਪੜੇ ਦੀ ਕੁਆਲਿਟੀ। ਕੱਪੜਾ ਚੈੱਕ ਕਰੋ ਜੀ, ਕੁਆਲਿਟੀ ਕਿੱਦਾਂ ਦੱਸੋ, ਚੰਗੀ ਹੈ ਤਾਂ ਚੰਗੀ ਦੱਸੋ, ਮਾੜੀ ਹੈ ਤਾਂ ਮਾੜੀ ਦੱਸੋ, ਕੋਈ ਟੈਨਸ਼ਨ ਨਹੀਂ। ਵੀਡੀਓ ਬਣਦੀ ਵੀ ਸਾਫ਼ ਦੱਸੋ। ਆਹ ਦੇਖੋ ਸ਼ਰਟ ਡਿਜੀਟਲ, ਹਾਂਜੀ ਇਹ ਬਾਜ਼ਾਰ 'ਚ 1200-1500 ਦਾ ਲੀਲਨ ਦਾ ਸੂਟ ਮਿਲਦਾ। ਹਾਂਜੀ ਆਹ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ ਹੈ। ਆਹ ਦੇਖੋ ਰੰਗ ਦੇਖੋ, 1400 ਦੇ ਦੋ ਕਰਦੇ, 700 ਰੁਪਏ ਚੈਲੰਜ। ਦੇਖੋ ਜੀ ਵੱਡਾ ਫਾਇਦਾ ਕੀ ਆ, ਇੱਥੇ ਜਿਹੜਾ ਮਰਜ਼ੀ ਸੂਟ ਲੈ ਜਾਓ, ਇੱਕ ਸੂਟ ਦੇ ਨਾਲ ਦੂਜਾ ਸੂਟ ਫ੍ਰੀ ਦੇ ਰਹੇ ਆ। ਚੀਜ਼ਾਂ ਦੇਖੋ, ਪ੍ਰਿੰਟਿੰਗਾਂ ਦੇਖੋ ਭਾਜੀ, ਕੱਪੜੇ ਕਲਾਸ ਨੇ, ਸਵਾਦ ਆ ਗਿਆ ਜੀ, ਸਵਾਦ ਆ ਗਿਆ ਜੀ, ਬਿਲਕੁਲ ਇੱਕ ਨਾਲ ਇੱਕ ਫ੍ਰੀ ਆ ਲੋ, 1200 ਦੇ ਦੋ ਲੈ ਲਓ। ਬਾਜ਼ਾਰ ਵਿਹਲੇ ਬੈਠੇ ਆ ਸਾਰੇ ਪਾਸੇ, ਪਰ ਇੱਥੇ ਦੇਖ ਲਓ ਬਾਬੇ ਦੀ ਹੱਟੀ 'ਚ ਕਿੱਡਾ ਵੱਡਾ ਰਸ਼ ਆ, ਚਾਰੇ ਪਾਸੇ ਰੌਣਕਾਂ ਲੱਗ ਗਈਆਂ, ਬਾਹਰ ਵੀ ਰਸ਼, ਅੰਦਰ ਵੀ ਰਸ਼। ਆਹ ਲਓ ਸਰ ਪੀਸ ਦੇਖੋ ਤੁਸੀਂ,
ਚੀਜ਼ ਦੇਖੋ ਬਣੀ ਹੋਈ, ਇਹੀ ਸੂਟ ਬਜ਼ਾਰਾਂ ਲੋਕ 1500 ਇੱਕ ਮਿਲਣਾ, ਇੱਕ ਨਾ ਇੱਕ ਫ੍ਰੀ 1400 ਦੋ 1700 ਸੂਟ ਕਰਤਾ ਪੂਰੇ ਪੰਜਾਬ ਦੇ ਰੇਟਾਂ ਦਾ। ਆਹ ਦੇਖੋ ਆਹ ਸਲਵਾਰ, ਆਹ ਕਮੀਜ਼, ਆਹ ਪੀਸ ਕਿੰਨੇ ਦਾ ਬਜ਼ਾਰ? 1500-1800 ਸੇਲ ਲੱਗੀ ਵੀ ਆ ਜਾਓ, 500 ਰੁਪਏ ਦਾ ਦਾਂਗਾ ਆਹ ਰੱਖਦਾ ਜੀ। ਆਹ ਲਓ ਵੀ ਜੇ ਹੁਣ ਵੀ ਨਾ ਲੈ ਸਕੇ ਨਾ, ਆਹ ਦੇਖੋ ਤਾਂ ਲੋਟਰੀਆਂ ਆ, ਹੁਣ ਤਾਂ ਬਾਂਡੇ ਬੁੰਡੇ ਜਾਣਾ, ਦੋ ਦਿਨ ਛੱਡ ਦਿਓ, ਫਿਲਮ ਦੇਖਣ ਜਾਣੀ ਛੱਡ ਦਿਓ, ਪਾਪੇ ਦੇ ਡਿੱਟੀ 'ਤੇ ਆ ਜਾਓ, ਲੈ ਜਾਓ ਕੱਪੜਾ ਫ੍ਰੀ ਦੇ ਪਾ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲ ਨਾਲ ਦੁਕਾਨ ਦਾ ਸੀਜ਼ਨ ਸ਼ੁਰੂ ਹੋ ਗਿਆ ਰੱਖੜੀ ਦਾ, ਆ ਕੇ ਕੱਪੜਾ ਲੈ ਜਾਓ, ਮੈਂ ਗਰੰਟੀ ਲੈਣਾ 50,000 ਦਾ ਕੱਪੜਾ ਲੈ ਜਾਓ, 1.5 ਲੱਖ ਦਾ ਵੇਚੋਗੇ, ਬਾਜ਼ਾਰ ਨਾਲੋਂ 3-3 ਗੁਣਾ ਰੇਟ ਦਾ ਭੈਣ ਭਰਾ ਵੇਚਣ ਹੀ ਲੈਣਾ। ਲੋ ਰਾਮ ਡਕਸ ਦੇ ਪੀਸ ਦੇਖੋ, ਪਹਿਲਾਂ ਕੱਪੜੇ ਦੀ ਫਿਨਿਸ਼ ਕੁਆਲਿਟੀ ਚੈੱਕ ਕਰੋ, ਉਹ ਇਦਾਂ ਦੇ ਦੁਪੱਟੇ ਹਾਉ ਮੱਚ ਕਰਕੇ 1895 ਲੱਗੇ ਹੁੰਦੇ ਆ, ਹਾਂਜੀ 1900 ਸੂਟ ਲੱਗਣ ਦਾ। ਸ਼ੋਰੂਮ 'ਚ ਜਾਓ, ਉਹ ਮੈਂ ਇੱਕੋ ਕਰਕੇ ਨਾ ਲੁੱਟ ਨਾ ਕਰਾਓ, ਕਿਸੇ ਸ਼ੋਰੂਮ 'ਚ ਨਾ ਜਾਓ। ਦੇਖੋ ਪਾਪੇ ਦੀ ਹੱਟੀ 'ਤੇ ਫਾਇਦਾ ਕਿਹਦਾ, ਚਾਹੇ ਤੁਸੀਂ ਪਿੰਡਾਂ ਦੇ ਕਸਟਮਰ ਹੋ, ਚਾਹੇ ਸ਼ਹਿਰਾਂ ਤੋਂ, ਚਾਹੇ NRI ਹੋ, ਸਾਰਿਆਂ ਦਾ ਟੇਸਟ ਵਾਲਾ ਸਮਾਨ। ਆਹ ਪੀਸ ਦੇਖੋ, ਆਹ ਚੱਕੋ, ਇਹਦਾ ਸਾਰਿਆਂ ਨੂੰ ਪਤਾ 1695 ਦਾ ਪੀਸ ਹੈ, ਇਹ 'ਚ ਦੱਸੋ। ਆਹ ਜਿੰਨੇ ਲੈਣਾ ਲੈ ਜਾਓ, ਚੱਕੋ ਇਕੱਲਾ ਹੀ ਲੈ ਜਾਓ, 500 ਰੁਪਏ ਕਰਤਾ ਜੇ ਲੈ ਜਾਓ। ਆਹ ਵੀ 500 ਰੁਪਏ ਦਾ, 500 ਰੁਪਏ ਦਾ ਕਰਤਾ। ਆਹ ਲਓ ਬਾਜ਼ਾਰ 'ਚ 1600-1600 ਦਾ ਪੀਸ ਵਿਕਦਾ, ਡੰਮੀਆਂ 'ਚ ਲਾ ਕੇ 500 ਰੁਪਏ, 500 ਦਾ ਸੂਟ ਬਾਬੇ ਦੀ ਹੱਟੀ 'ਤੇ ਲੈ ਜਾਓ। ਆਹ ਚੱਕੋ ਭਾਜੀ ਪੀਸ, ਹਾਂਜੀ 1995 ਬਾਬੇ ਰੇਟ 'ਤੇ ਲੈ ਜਾਓ, ਇਕੱਲਾ ਹੀ ਲੈ ਜਾਓ, 650 ਦਾ। ਆਹ ਲਓ 650 ਲੈ ਜਾਓ, ਆਹ ਚੱਕੋ। ਆਹ ਬੀਬੀ, ਬੀਬੀ ਨੂੰ 10 ਰੁਪਇਆ ਹੋਰ ਘਟਾ ਦੇ, ਬੀਬੀ ਖੁਸ਼ ਬੜਾ, 640 ਰੁਪਏ ਦਾ ਸੂਟ ਧੱਕਾ ਕਰ ਲੈਣੇ ਬਾਬੇ। ਲੈ ਬੀਬੀ ਨੂੰ 600 ਦਾ ਲਾ ਦੇ, ਕੋਈ ਗੱਲ ਨਹੀਂ, ਲਓ ਪੈਸੇ ਕਮਾਉਣੇ ਹੀ ਨਹੀਂ ਆਪਾਂ, ਬੀਬੀ ਖੁਸ਼ ਕਰ ਦਿਓ ਅੱਜ, 600 ਦਾ ਲਾ ਦੇ ਬੀਬੀ ਨੂੰ, ਕੋਈ ਗੱਲ ਨਹੀਂ, 50 ਰੁਪਏ ਜਿਹੜੇ ਮੇਰੇ ਦੇ ਹੋਰ ਕੱਟ ਲਾਂਗੇ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ। ਆਹ ਲਓ ਜੀ, ਆਪਾਂ ਘਰੋਂ ਦੇਣਾ ਕੁਛ ਨਹੀਂ, ਸਾਰਾ ਮਿਲਦਾ ਹੀ ਦੇਣਾ। ਦੇਖੋ ਇੱਥੇ ਨਾਲ ਨਾਲ ਲੋਟਰੀਆਂ ਕੱਢੀ ਜਾਂਦੇ ਆ, ਭੈਣ ਭਰਾ ਜਾਂਦੇ ਆ, ਝੋਲੇ ਭਰੀ ਜਾਂਦੇ ਆ, ਤੁਸੀਂ ਵੀ ਘਰ ਬੈਠੇ ਰਹੋ, ਆ ਜਾਓ 1900 ਸੂਟ 600 ਰੁਪਏ ਲੈ ਜਾਓ, ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ ਮੈਂ ਕਿਹਾ ਬੁੱਕਲਾਂ ਹੀ ਭਰ ਰਹੀਆਂ ਬੀਬੀਆਂ ਨੇ ਝੋਲੇ ਪਾਲੇ ਜੀ, ਅੱਲਾ ਜੈਪੁਰ ਆ ਗਿਆ, 1700 ਸੂਟ ਕੰਮ ਦੇਖੋ ਕੀਤਾ ਹੋਇਆ, ਬੜਾ ਸੋਹਣਾ ਗਲੇ ਦੇ ਕੰਮ, ਓਏ ਹੋਏ ਹੋਏ, ਚੀਕੂ ਚੀਕੂ ਕਰਦਾ ਸੂਟ, ਮੈਂ ਕਿਹਾ ਬੱਦੋ ਬੱਦੀ ਰੇਟ ਲੱਗਣ ਲੱਗਾ ਮੂੰਹ ਚੋਂ, ਚਮਕਾਰੇ ਮਾਰਦਾ ਦੁਪੱਟਾ। ਆਹ ਚੱਕੋ 650 ਰੁਪਏ ਨੂੰ ਲੈ ਜਾਓ, ਚੱਕੋ ਲਓ, ਆਹ ਦੇਖੋ 650 ਦਾ, ਅੱਖਾਂ ਤੇ ਐਨਕਾਂ ਲਾ ਲਾ ਕੇ ਦੂਰਬੀਨਾਂ ਲਾ ਕੇ ਚੈੱਕ ਕਰ ਲਓ, ਬਾਜ਼ਾਰ 'ਚ 1000 ਦਾ ਇੱਕ, ਇੱਥੇ 1000 ਦੇ ਦੋ, 500 ਦਾ ਸੂਟ ਨਹੀਂ ਦੇਣਾ ਕਿਸੇ ਨੇ, ਲੈ ਜਾਓ ਜਿੰਨਾ। ਹਲੋ 1200 ਰੁਪਏ ਦਾ ਸੂਟ, ਹਾਂਜੀ ਭੈਣਾ ਭਰਾ ਨੂੰ ਲਾਟਰੀ ਦੇਤੀ ਹੈ, ਇੱਕ ਨਾਲ ਇੱਕ ਫ੍ਰੀ, 800-2 ਕਰਦੇ, ਤੇਰਾ ਭਲਾ ਹੋਵੇ। ਓਏ ਆਹ ਦੇਖੋ ਬਾਹਰ ਬੱਦਲ ਗੜਨਾ ਸ਼ੁਰੂ ਹੋ ਗਏ, ਮੀਂਹ ਪੈਣ ਲੱਗਾ, ਬਾਜ਼ਾਰ ਜਿਹੜਾ 1500 ਦਾ ਇੱਕ, ਇੱਥੇ 800-2, ਮਤਲਬ 400 ਦਾ ਸੂਟ, 400 ਰੁਪਏ। ਆਹ ਲਓ ਕਿਸੇ ਨੂੰ ਗਿਫਟ ਕਰੂੰਗੇ ਨਾ, ਮੰਨੂਗੇ 1500 ਦਾ ਸੂਟ ਆ ਬੀਬੀ, 400 ਬੀਬੀ, ਚੱਕ ਚੱਕ ਚੱਕ, 400 ਰੁਪਏ ਲਓ ਜੀ, ਚੱਕੀ ਚੱਲੋ। ਆਹ ਭਾਜੀ ਬ੍ਰਾਂਡਰ ਚੀਜ਼ਾਂ ਦੇਖੋ, ਜਿਹੜਾ ਕੰਮ ਕੀਤਾ ਹੋਇਆ, ਕਢਾਈ ਆ ਪੂਰੀ, ਅੱਜ ਸਾਰ ਆ ਗਿਆ ਵੀਡੀਓ ਬਣਾਉਣ ਦਾ, ਇੱਕ ਨਾਲ ਇੱਕ ਫ੍ਰੀ, ਇਹ ਚੀਜ਼ਾਂ ਕਿੱਥੋਂ ਲਿਆਂਦੀ, ਇੱਕ ਨਾਲ ਇੱਕ ਫ੍ਰੀ ਲੋ ਫੜੋ, 700-2, 350 ਦਾ ਸੂਟ, ਤੁਹਾਡਾ ਭਲਾ ਹੋਵੇ, 350। ਆ ਇਹਨੂੰ ਕਹਿੰਦੇ ਲੋਟਰੀਆਂ, ਦੇਖੋ ਲੋਟਰੀ ਤੁਸੀਂ ਪਾਉਣੀ ਨਹੀਂ ਪਰ ਨਿਕਲ ਜਾਣੀਆਂ ਤੁਹਾਨੂੰ। ਆ ਲੋ ਜੀ ਲਈ ਜਾਓ, ਲਈ ਸਾਰੇ ਜਾਣੇ। ਆ ਦੇਖੋ ਭਾਜੀ ਬ੍ਰੋਕਰ ਦਾ ਦੁਪੱਟਾ, ਹਾਂਜੀ ਬਨਾਰਸੀ ਬਾਜ਼ਾਰੋਂ ਤੁਸੀਂ ਦੁਪੱਟਾ ਲੋਗੇ, 1000-1200 ਦਾ ਇਕੱਲਾ ਆ, ਹਾਂਜੀ ਹਲੋ ਇੱਕ ਨਾਲ ਇੱਕ ਸੂਟ ਫ੍ਰੀ ਕਰਤਾ, 900-2 ਕਰਤੇ ਸੂਟ। ਦੇਖੋ ਵੀ ਜਿਹਨਾਂ ਬੀਬੀਆਂ ਕੋਲ ਪੈਸੇ ਹੈਗੇ ਕੱਢ ਲਓ ਝੋਲਿਆਂ ਚੋਂ, ਬਾਕੀ ਘਰੋਂ ਗੂਗਲ ਪੇ ਤੇ ਮੰਗਾ ਲਓ ਕਰਕੇ ਆ, ਜੇ ਅੱਜ ਲੈ ਗਿਆ ਕੱਪੜਾ ਤਾਂ ਵਧੀਆ, ਨਹੀਂ ਤਾਂ ਮੁੜ ਕੇ ਨਹੀਂ ਮਿਲਣਾ। 650-2 ਦੋ 650 ਦੇ, ਮਾੜਾ ਮੋਟਾ ਦੇਖ ਲਓ ਹਿਸਾਬ ਦਾ, ਪੇਪਰ ਉੱਪਰ ਚੱਕ ਕੇ ਬਾਅਦ 'ਚ ਕਹੋਗੇ ਯਾਰ ਚੜਾ ਲੰਡਾ ਕਰਾ ਲਿਆ, 325 ਦਾ ਸੂਟ ਰਹਿ ਗਿਆ ਇਹ, 325 ਰੁਪਏ ਚੀਜ਼ ਦੇ ਕੀ ਦੇਤੀ ਆ। ਆਹ ਲਓ ਵੀ 325 ਦਾ ਸੂਟ ਚੱਕ ਲਓ, ਓ ਆ ਵੀ ਲੈ ਜਾਓ, ਤੁਹਾਡਾ ਭਲਾ, ਅਰੇ ਲੈ ਜਾਓ ਅੱਜ ਬੇਬੇ, ਮੈਂ ਕਹਿੰਦਾ ਆ ਬੇਬੇ ਨੇ ਇੱਧਰ ਇੱਧਰ ਇੱਧਰ
ਆ ਬੇਬੇ ਅੱਜ ਬਟੂਆ ਗੱਡੀ ਖਾਲੀ ਕਰਕੇ ਜਾਣਾ ਬਾਬੇ ਦੀ ਹੱਟੀ ਤੇ, ਘਰ ਨਹੀਂ ਲੈ ਕੇ ਜਾਣਾ ਕੋਈ ਵਾਪਸ। ਬੇਬੇ ਕਿੱਥੋਂ ਆਈ ਹੈ ਵੀ ਦੱਸੋ ਬੇਬੇ? ਹਾਂਜੀ ਲੋ ਪਟਿਆਲੇ ਤੋਂ ਆਇਆ, ਪਟਿਆਲੇ ਤੋਂ। ਆ ਬਾਕੀ ਭੈਣਾ ਭਰਾਉਣ ਦੱਸਦੀ ਹੈ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ ਆ ਜਾਓ ਫਟਾਫਟ ਕਰੋ, ਸੇਲ ਸ਼ੁਰੂ ਹੋ ਗਈ ਹੈ, ਰੱਖੜੀ ਤੱਕ ਸੇਲ ਚੱਲਣੀ ਹੈ। ਇਹ ਨਾ ਸੋਚਣਾ ਵੀ ਰੱਖੜੀ ਦੇ ਲਾਗੇ ਜਾ ਕੇ ਲਾਂਗੇ, ਜੋ ਲਾਟਰੀਆਂ ਹੁਣ ਮਿਲਣੀਆਂ ਅੱਗੇ ਨਹੀਂ ਮਿਲਣੀਆਂ, ਨਹੀਂ ਅੱਗੇ ਮਿਲਣੀਆਂ ਉਸ ਤੋਂ ਅੱਗੇ ਨਹੀਂ ਮਿਲਣੀਆਂ। ਉਹ ਮਿੰਦੋ ਨੂੰ ਟੈਨਸ਼ਨ ਪੈ ਗਈ, ਕਹਿੰਦੇ ਮਾਲ ਵਿਕਣ ਲੱਗ ਪਿਆ, ਲੁਧਿਆਣੇ ਤੋਂ ਮੰਗਾਉਣ ਲਈ ਵੱਡੇ ਵੱਡੇ ਹੋਲਸੇਲਰ ਨੂੰ ਫੋਨ ਕਰਨੇ ਸ਼ੁਰੂ ਕਰਦੇ ਆ। ਤੁਸੀਂ ਆ ਜਾਓ, ਵਾਰ ਵਾਰ ਕਹਿੰਦੇ ਆ ਰੱਖੜੀ ਦੇ ਉੱਤੇ ਲਾਟਰੀਆਂ ਖੋਲ ਦਿਆਂਗੇ, ਦਿਲ ਖੁਸ਼ ਕਰ ਦਿਆਂਗੇ। ਪਿੰਡਾਂ ਤੋਂ ਸ਼ਹਿਰਾਂ ਤੋਂ ਗਰੁੱਪ ਬਣਾ ਬਣਾ ਭੈਣਾਂ ਆ ਗਈਆਂ, ਪਿੱਛੇ ਰਿਹੋ ਨਾ ਬੀਬੀ, ਲੈ ਜਾ ਘੱਟ ਹੀ ਆ ਰੇਟ। ਹੋਰ ਕੋਈ ਜਾਣਕਾਰੀ ਲੈਣੀ ਦਾ ਨੰਬਰ ਸਕਰੀਨ 'ਤੇ ਆ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜਸਾਹ, ਟੀਵੀ ਜਮਸ਼ੇਰ ਖਾਸ।